ਸਾਡੀ ਗੱਡੀ ਚੱਲੇ ਅੱਗੇ ਰਿਮ ਪਿੱਛੇ ਘੁੰਮਦੇ ਤੇਰੇ ਸ਼ਹਿਰ ਵਿੱਚ ਟੌਰ ਕਿੰਨੀ ਜੱਟ ਦੀ ਦੱਸ ਦਿੰਦੀਆਂ ਨੇ ਖੜੀਆਂ ਰਕਾਂਡਾ ਬੱਲੀਏ ਉਹ ਐਲੀ ਵੀ ਕੀ ਡੌਲ ਚ ਇੱਕ ਬਾਨਾ ਉਹ 35000 ਦਾ ਡੈਕ ਤੇ ਛਤਰੀ ਲਵਾਈ ਆ ਫਾਈਬਰ ਦੀ ਅੱਧਿਓਂ ਜ਼ਿਆਦਾ ਟੌਰ ਤਾਂ ਹੀ ਬਣਾ ਦਿੰਦਾ ਡਰਾਈਵਰ ਦੀ ਔਰ ਰੇਲ ਦੇ ਇੰਜਣ ਨਾਲ ਦਾ ਤੇ ਝੋਟੇ ਜਿੰਨੀ ਜਾਣਾ ਨੀਲੇ ਰੰਗ ਦਾ ਘੋੜਾ ਜਿਹਨੂੰ ਆਖਦੇ ਤੂਫਾਨ ਉਹ ਜ਼ੋਰ ਪੱਖੋਂ ਵੀ ਦੱਬਦਾ ਨਹੀਂ ਉਂਝ ਤੇਲ ਵੀ ਵਾਧੂ ਚੱਕਦੇ ਆ ਸਾਰੀ ਮਾਰਦਾ ਬੜਕ ਐ ਜੱਟੀਏ ਮਾਰਦਾ ਬੜਕ ਐ ਜੱਟੀਏ ਇੰਜਣ ਹੁੰਦਾ ਹੈ ਜਿਵੇਂ